ਗਲੀ ਚੋਂ ਅਸੀਂ ਪਲਿਆਂ ਜੰਮਿਆਂ ਅੱਜ ਤੱਕ ਇਹ ਜਨਰਲ ਅਸੀਂ ਭੋਗ ਰਿਹਾ 3 ਮਹੀਨੇ ਤੋਂ ਕਦੇ ਨਹੀਂ ਦੇਖਿਆ ਇਹ ਸਿਰਫ ਜਾਣ ਕੇ ਸਾਨੂੰ ਹਰਾਸ਼ਮੈਂਟ ਕਰਿਆ ਜਾ ਰਿਹਾ ਹੈ 4 ਮਹੀਨੇ ਹੋ ਗਏ ਜੀ ਬਹੁਤ ਵੀਡੀਓ ਵਾਲੀਆਂ ਬੜਿਆਂ ਨੂੰ ਕਹਿ ਕੇ ਦੇਖ ਲਿਆ ਨਾ ਤਾਂ ਕੋਈ ਪੁੱਛਣ ਆਉਂਦਾ ਜੀ ਉਰੇ ਮੈਡਮ ਭਰਾ ਜੀ ਵੀ ਆਏ ਸੀ ਵੋਟਾਂ ਲੈ ਕੇ ਚਲੇ ਗਏ ਨਾ ਉਹਨਾਂ ਨੇ ਮੁੜ ਕੇ ਕਿਸੇ ਦਾ ਹਾਲ ਪੁੱਛਿਆ ਇਹ ਕਹਿੰਦੇ ਜੀ ਗਲੀਆਂ ਚੋਂ ਮਹੱਲਿਆਂ ਚੋਂ ਸਰਕਾਰ ਇੱਥੇ ਚਲਾਵਾਂਗੇ ਇਹ ਭਗਵੰਤ ਮਾਨ ਦਾ ਜ਼ਿਲ੍ਹਾ ਗਾ ਮਿਲ ਕੇ ਇੱਡਾ ਬੁਰਾ ਹਾਲ ਤੁਸੀਂ ਦੇਖੋ ਜਿਹੜਾ ਬੰਦਾ ਆਪਦਾ ਜ਼ਿਲ੍ਹਾ ਨਹੀਂ ਸੰਭਾਲ ਸਕਦਾ ਪੂਰੇ ਪੰਜਾਬ ਦੀ ਗੱਲ ਕਰਦਾ ਹੈ ਪੰਜਾਬ ਕਿਵੇਂ ਕਿਸ ਤਰੀਕੇ ਨਾਲ ਸਾਂਭੂਗਾ ਉਹ ਕਿਵੇਂ ਤੇ ਸਾਨੂੰ 3 ਮਹੀਨੇ ਹੋ ਗਏ ਵੀਰੇ ਦੇਖਦੇ ਨੂੰ ਵੀ ਸੀਵਰੇਜ ਦੀ ਆਹ ਪ੍ਰੋਬਲਮ ਆ ਰਹੀ ਹੈ ਸਾਡੇ ਘਰੇ ਵਿਆਹ ਵੀ ਸੀਗਾ ਆਹ ਪਿੱਛੇ 15 ਤਰੀਕ ਦਾ ਤੇ ਉੱਥੋਂ ਐਂ ਬਣਿਆ ਪੈਦੀ ਜਿਵੇਂ ਸਵਿਮਿੰਗ ਪੂਲ ਬਣਿਆ ਹੁੰਦਾ ਮੈਂ ਨਾਮ ਰਜਿੰਦਰ ਕੁਮਾਰ ਅਹੁਜਾ ਜੀ ਵਾਰਡ ਨੰਬਰ 13 ਚੋਂ ਬੋਲ ਰਿਹਾ ਮੈਂ ਇਸੇ ਗਲੀ ਚੋਂ ਅਸੀਂ ਪੱਲਿਆਂ ਜੰਮਿਆਂ ਅੱਜ ਤੱਕ ਇਹ ਜਨਰਲ ਅਸੀਂ ਭੋਗ ਰਿਹਾ 3 ਮਹੀਨੇ ਤੋਂ ਕਦੇ ਨਹੀਂ ਦੇਖਿਆ ਇਹ ਸਿਰਫ ਜਾਣ ਕੇ ਸਾਨੂੰ ਹਰਾਸ਼ਮੈਂਟ ਕਰਿਆ ਜਾ ਰਿਹਾ ਹੈ ਨਿੱਕੇ ਨਿੱਕੇ ਬੱਚੇ ਗਲੀ 'ਚ ਰਹਿੰਦੇ ਨੇ ਕਦੇ ਆ ਕੇ ਦੇਖੋ ਮੌਕਾ ਦੇਖੋ ਤੁਸੀਂ ਇੱਥੇ ਤੁਹਾਨੂੰ ਕਿੰਨੇ ਅਸੀਂ ਵੀਡੀਓ ਪਾ ਚੁੱਕੇ ਹਾਂ ਇੱਕ ਵੀ ਸਾਡੀ ਵੀਡੀਓ ਕਿਸੇ ਦਾ ਅਸਰ ਨਹੀਂ ਹੋਇਆ ਅੱਜ ਤੱਕ ਆ ਕੇ ਦੇਖੋ ਮੁਹੱਲੇ ਦਾ ਕੀ ਹਾਲ ਹੈ ਇਹ ਰਹਿਣ ਵਾਸਤੇ ਮੁਹੱਲਾ ਦੱਸੋ ਅਦਰਸ਼ ਮੁਹੱਲਾ ਕਹਿੰਦੇ ਨੇ ਨਾਭਾ ਗੜ੍ਹ ਦਾ ਅਦਰਸ਼ ਮੁਹੱਲਾ ਹੈ ਹਾਂਜੀ ਸਰਕਾਰ ਦੀ ਅਣਗਹਿਲੀ ਹੈ ਜੀ ਜੇ ਸਾਡੇ MC ਨੌਂ ਅਣਗਹਿਲੀ ਹੈ ਉਹ ਅੰਨੇ ਹੋਏ ਪਏ ਨੇ ਦਿਲਾਂ ਨੂੰ ਪੁੱਛੋ ਉਹਨਾਂ ਨੂੰ ਵੀ ਮੁਹੱਲੇ 'ਚ ਕੀ ਹੋ ਰਿਹਾ 3 ਮਹੀਨੇ ਹੋ ਗਏ ਜਾਂ ਵੋਟਾਂ ਲੈਣ ਉੱਥੇ ਆ ਜਾਂਦੇ ਤੁਸੀਂ ਤੁਹਾਨੂੰ ਜਿਤਾਇਆ ਅਸੀਂ ਤੁਹਾਨੂੰ ਉਮੀਦਵਾਰ ਬਣਾਇਆ ਕਮ ਸੇ ਕਮ ਹਾਲ ਤਾਂ ਪੁੱਛੋ ਆ ਕੇ ਤੁਸੀਂ ਇੱਥੇ ਬੜਿਆਂ ਨੂੰ ਕਹਿ ਕੇ ਦੇਖ ਲਿਆ ਨਾ ਤਾਂ ਕੋਈ ਪੁੱਛਣ ਆਉਂਦਾ ਜੀ ਉਰੇ ਮੈਡਮ ਭਰਾ ਜੀ ਵੀ ਆਏ ਸੀ ਵੋਟਾਂ ਲੈ ਕੇ ਚਲੇ ਗਏ ਨਾ ਉਹਨਾਂ ਨੇ ਮੁੜ ਕੇ ਕਿਸੇ ਦਾ ਹਾਲ ਪੁੱਛਿਆ ਉਹਨਾਂ ਦੇ ਜਿਹੜੇ ਬੰਦੇ ਉਰੇ ਮੋਹ ਤੋਂ ਬਾਹਰ ਰੱਖੇ ਸੀਗੇ ਜੀ ਉਹਨਾਂ ਨੂੰ ਵੀ ਅਸੀਂ ਬਹੁਤ ਕਹਿ ਕਹਿੰਦੇ ਸਾਨੂੰ ਤਾਂ ਪਤਾ ਹੀ ਨਹੀਂ ਹੈਗਾ ਜੀ ਕੁਝ ਜੀ ਨਾ ਸਾਡੇ ਸਾਨੂੰ ਕੋਈ ਨੌਲੇਜ ਹੈਗੀ ਹੈ ਠੀਕ ਹੈ ਜੀ ਕਈਆਂ ਨੂੰ ਕਹਿ ਕੇ ਦੇਖ ਲਿਆ ਨਾ ਕੋਈ ਆਉਂਦਾ ਨਾ ਕੋਈ ਜਾਂਦਾ ਜੀ ਨਰਕ ਭੋਗ ਰਿਹਾ ਜੀ ਉਸੇ ਡੇਂਗੂ ਦਾ ਸੀਜ਼ਨ ਚੱਲ ਰਿਹਾ ਜੀ ਉਰੇ ਐ ਨਹੀਂ ਪਤਾ ਕਦੋਂ ਕਿਹੜਾ ਬੰਦਾ ਬਿਮਾਰ ਹੋਏ ਕਿਹੜਾ ਬੰਦਾ ਮਰ ਜੇ 3 ਮਹੀਨੇ ਹੋ ਗਏ ਜੀ ਨਾ ਕੋਈ ਉਰੇ ਪੁੱਛਣ ਆਉਂਦਾ ਨਾ ਲੈਣਾ ਆਉਂਦਾ ਆਉਂਦੇ ਨੇ ਗੇੜਾ ਕੱਟ ਕੇ ਚਲੇ ਜਾਂਦੇ ਨੇ ਜੀ ਇਹ ਨਹੀਂ ਪੁੱਛਦੇ ਵੀ ਤੁਹਾਨੂੰ ਕੀ ਪ੍ਰੋਬਲਮ ਹੈ ਜਾਂ ਇਹ ਹੈ ਨਾ ਜੀ ਨਾ ਉਰੇ ਨਾਲੀਆਂ ਦਾ ਬੁਰਾ ਹਾਲ ਹੋਇਆ ਪਿਆ ਅੰਦਰ ਪਾਣੀ ਘਰੇ ਅੰਦਰ ਵੜ ਨਹੀਂ ਸਕਦੇ ਜੀ ਕੀ ਕਰਾਂਗੇ ਜੀ ਦੱਸੋ ਕੀ ਨਾਮ ਹੈ ਜੀ ਆਪਣਾ ਸਾਡੀ ਸੰਸਥਾ ਨੋਬਲ ਹੈਲਪਿੰਗ ਹੈਂਡਸ ਫਾਊਂਡੇਸ਼ਨ ਮੈਂ ਪੰਜਾਬੀ ਮੰਚ ਸਾਡਾ ਪਲੇਟਫਾਰਮ ਹੈ ਇੱਕ ਕੀ ਕਹਿਣਾ ਚਾਹੋਗੇ ਜੋ ਆਦਰਸ਼ ਮੁਹੱਲੇ ਦੀ ਇਹ ਬਹੁਤ ਪੁਰਾਣੀ ਕਮ ਸੇ ਕਮ 3 ਤੋਂ 4 ਮਹੀਨਿਆਂ ਦੀ ਪ੍ਰੋਬਲਮ ਹੈ ਤੇ ਹੱਲ ਨਹੀਂ ਹੋ ਰਹੀ ਇਹ ਆਦਰਸ਼ ਮੁਹੱਲਾ ਜਿਹਨੂੰ ਮਿਲ ਕੇ ਅੱਜ ਜਿਵੇਂ ਅੱਜ ਮੁਹੱਲੇ ਵਾਲੇ ਸਾਰੇ ਕਹਿੰਦੇ ਨੇ ਆਦਰਸ਼ ਮੁਹੱਲਾ ਨਹੀਂ ਇਹਨਾਂ ਪਾਰਟੀਆਂ ਨੇ ਇਹਨਾਂ ਸਰਕਾਰ ਨੇ ਨਰਕ ਦਾ ਮੁਹੱਲਾ ਬਣਾਤਾ ਇਹ 3-4 ਮਹੀਨਿਆਂ ਤੋਂ ਇੱਥੇ ਸਮੱਸਿਆ ਬਹੁਤ ਜ਼ਿਆਦਾ ਸਮੱਸਿਆ ਬਹੁਤ ਦੇਰ ਤੋਂ ਹੀ ਐਕਸੀਜਨ ਨੂੰ ਸੀਵ ਕੰਪਨੀ ਨੂੰ ਸ਼ਾਹਪੁਰ ਜੀ ਪਲੌਂਜੀ ਕੰਪਨੀ ਜੋ ਅਸੀਂ ਨਿੱਜੀ ਤੌਰ 'ਤੇ ਫੋਨ ਕਰ ਚੁੱਕੇ ਹਾਂ ਬੇਨਤੀ ਕਰ ਚੁੱਕੇ ਹਾਂ ਭੁਪਿੰਦਰ ਹੈ ਮੁੰਡਾ ਇਹਨਾਂ ਦੇ ਵਿਆਹ ਸੀਗਾ ਵਿਆਹ 'ਤੇ ਵੀ ਇਹ ਕੁਛ ਨਹੀਂ ਕਰ ਸਕੇ ਅਤੇ ਮਤਲਬ ਕਿ ਪੂਰੇ ਜ਼ੋਰ ਤੋਂ ਉਸ ਤੋਂ ਬਾਅਦ ਵੀ ਅੱਜ ਤੱਕ ਇਹ ਸਫਾਈ ਨਹੀਂ ਕਰ ਸਕੇ ਇਹ ਨਰਕ ਬਣਿਆ ਤੁਸੀਂ ਦੇਖਿਆ ਜਿਵੇਂ ਪਹਿਲਾਂ ਦੇਖਿਆ ਗਾ ਉੱਧਰੋਂ ਡੇਂਗੂ ਦਾ ਜੋ ਕਹਿਰ ਹੈ ਪੰਜਾਬ ਦੇ ਵਿੱਚ ਫੈਲਿਆ ਹੋਇਆ ਸਰੂਰ ਦੇ ਵਿੱਚ ਬਿਮਾਰੀਆਂ ਫੈਲਣ ਦਾ ਡਰ ਹੈ ਤੁਸੀਂ ਦੇਖੋ ਆਮ ਆਦਮੀ ਪਾਰਟੀ ਦਾ ਜੋ ਹੋਮ ਡਿਸਟ੍ਰਿਕਟ ਹੈ ਭਗਵੰਤ ਮਾਨ ਸਾਹਿਬ ਦਾ ਆਪਦਾ ਡਿਸਟ੍ਰਿਕਟ ਹੈ ਆਪ ਇੱਥੋਂ ਮੁੱਖ ਮੰਤਰੀ ਇਸ ਜ਼ਿਲ੍ਹੇ ਤੋਂ ਨਰਿੰਦਰ ਕੌਰ ਭਰਾ ਜੋ ਆ ਕੇ ਬੜੀਆਂ ਗੱਲਾਂ ਕਰਦੀ ਜੋ ਮਤਲਬ ਕਿ MLA ਬਣਨ ਤੋਂ ਬਾਅਦ ਨਿਕਲੀ ਤੱਕ ਨਹੀਂ ਹੈ ਜਿਹੜੇ ਕਹਿੰਦੇ ਸੀ ਗਲੀਆਂ 'ਚੋਂ ਮੁਹੱਲਿਆਂ 'ਚੋਂ ਸਰਕਾਰ ਅਸੀਂ ਚਲਾਵਾਂਗੇ ਇਹ ਭਗਵੰਤ ਮਾਨ ਦਾ ਜ਼ਿਲ੍ਹਾ ਗਾ ਮਤਲਬ ਕਿ ਐਡਾ ਬੁਰਾ ਹਾਲ ਤੁਸੀਂ ਦੇਖੋ ਜਿਹੜਾ ਬੰਦਾ ਆਪਦਾ ਜ਼ਿਲ੍ਹਾ ਨਹੀਂ ਸੰਭਾਲ ਸਕਦਾ ਪੂਰੇ ਪੰਜਾਬ ਦੀ ਗੱਲ ਕਰਦਾ ਹੈ ਪੰਜਾਬ ਕਿਵੇਂ ਕਿਸ ਤਰੀਕੇ ਨਾਲ ਸਾਂਭੂਗਾ ਉਹ ਕਿਵੇਂ ਕਿਸ ਤਰੀਕੇ ਨਾਲ ਇਹਨਾਂ ਦੇ ਇਹੀ ਫਰਕ ਹੈ ਮਤਲਬ ਕਿ ਇਹਨਾਂ ਦੇ ਕਹਿਣ ਅਤੇ ਕਹਿਣੀ ਦੇ ਕਥਨੀ 'ਚ ਫਰਕ ਹੈ ਇਹ ਵੈਸੇ ਤਾਂ ਕਈ ਸਾਲਾਂ ਦੀ ਪ੍ਰੋਬਲਮ ਹੈ ਇਹ ਜੋ ਸੀਵਰੇਜ ਦੀ ਸਮੱਸਿਆ ਇਹਨਾਂ ਨੇ ਹੁਣ ਮੈਂ ਇੱਥੇ ਪਿੱਛੇ ਜੇ ਸਾਨੂੰ ਇੱਕ ਸੀਵਰੇਜ ਬੋਰਡ ਦੇ ਦੱਸ ਰਹੇ ਸੀਗੇ ਗੁਰਦੁਆਰਾ ਸਾਹਿਬ ਕੋਲੋਂ ਜੋ ਨਾਲੇ ਦਾ ਜੋ ਉਹ ਹੈ ਪਾਣੀ ਹੈ ਉਹ ਸੀਵਰੇਜ ਦੇ ਵਿੱਚ ਪਾਤਾ ਇਹ ਕਿੰਨੇ ਸਾਲਾਂ ਦੇ ਵਿੱਚ ਇੰਨੇ ਸਾਲ ਬੀਤਣ ਦੇ ਬਾਵਜੂਦ ਵੀ ਇੱਕ ਪਾਣੀ ਦੀ ਨਿਕਾਸੀ ਦਾ ਅਤੇ ਜੋ ਵੇਸਟੇਜ ਪਾਣੀ ਦਾ ਰੇਨਿੰਗ ਵਾਟਰ ਦਾ ਇੱਕ ਪਾਣੀ ਇੰਤਜ਼ਾਮ ਨਹੀਂ ਕਰ ਸਕੇ ਜਿਹੜੀ ਬੇਸਿਕ ਪ੍ਰੋਬਲਮ ਹੈ ਉਰੇ ਪਾਣੀ ਰੇਨਿੰਗ ਵਾਟਰ ਦਾ ਅਤੇ ਵੇਸਟੇਜ ਵਾਟਰ ਦਾ ਇੱਕ ਅਲੱਗ ਸਿਸਟਮ ਹੋਣਾ ਚਾਹੀਦਾ ਹੈ ਜਿਹੜਾ ਸੀਵਰੇਜ ਦੇ ਵਿੱਚ ਇਹਨਾਂ ਲੋਕਾਂ ਨੇ ਮਿਲਾ ਰੱਖਿਆ ਜਿਹਦੇ ਕਰਕੇ ਇਹ ਸਮੱਸਿਆ ਆ ਰਹੀ ਹੈ
मैं तो लोगों को पहला भी कहा कि हटिया शहर वासियों को बेनती करते हैं भी इकट्ठे होवो क्योंकि आपने MLA चुनी है मतलब सरकार से जो प्रशासन से जो अफसर होंगे इन्हों से कोई बड़ा दबाव नहीं है आप MLA का हर इकट्ठे होकर घुराओ करो ताकि इन्हों पता लग सके शहर दस्यावान ये कली सरूर की शहर की समस्या नहीं है नाभा अपने बाड़े के समस्या यही है इधरों गुरु नानक कलोनी समस्या यही है इधरों रामनगर बस्ती गंगाराम बस सारे शहर की समस्या प्रेम बस्ती के बीच लोग अपनी जेबों से पैसे खर्चने लिए मंजूर ने। मैं सारे शहर निवासियों को बेनती करता जो आम आदमी पार्टी के वार्ड वाइज लीडर ने उन्होंने बढ़ना ना दो आपके आपके वार्डों के क्योंकि ये अखा बच के लंघ जाते हैं जो एक इन्हों का होर चमचा जा उरे सरूर के जोड़ा कहना होंगे भी MLA के दिशा निर्देशों अनुसार कि MLA ने आह दिशा निर्देश नहीं दिए थोड़ू भी शहर की सफाई कराइए शहर के सीवरेज इंतजाम करिए लोग बीमारियों मर रहे हैं ये बड़ी निंदनयोग गल है ये मतलब कि बहुत ज़्यादा मैं दोबारा फिर बेनती करता भी MLA का घराओ करो इस तो बिना कोई हल नहीं है सारे शहर निवासी इकट्ठे होकर बेनती करते हैं जी असं मूहे लगन तैयार हाँ असी सरूर के लिए क्योंकि साडा सरूर है सारे सरूर बचाने के लिए असी आपकी कुरबानी देने तैयार हाँ साढ़े तो जो मर्जी कलू परचा कर दें चाहे जो मर्जी कर दिन जेल भेज दें तो भी असं आपके सरूर बचाने की कोशिश करते रहेंगे अखीर तक उपविंदर जी की कहना चाहोगे जो तुहाडे महल्ले दी प्रॉब्लम है जड़ी ये साड़ी जड़ी वार्ड नंबर 12 अज चुने गया है वार्ड नंबर 12 च आया हूँ ये तो इत्थे सानू 3 महीने हो गए वीरे देखदे नूं भी सीवरेज की आह प्रॉब्लम आ रही है साढ़े घर ब्याह भी थी आह पिछे 15 तरीक का तो उत्थों ऐ बनया पैदी जिवें स्विमिंग पूल बनया हुंदा ते लोकां दे आ तुसीं घर देख रहे हो ना जड़े ऐ तो ये हौली हौली वधदा जाऊगा लोकां दे घरां दे अंदर जांदा पानी तो सीवरेज वाला पानी जो लोगों के अंदर जाता तो आप हिसाब ला लो भी बीमारियों का किड्डा घर है तो कहन नूं आपां आ जांदे आ भी जड़ी हुण कल अपना 1 तरीक है परसों गांधी जयंती है कह रहे हैं तो कहें भी स्वच्छ भारत नहीं इत्थे दा नरक संगरूर बनया पिया इत्थे दी सरकार नूं घट्टो घट्ट शर्म चाहीदी है इत्थे दे MLA नूं चाहीदी है भी घट्टो घट्ट आगे महल्लियां दे विच आम पब्लिक दे विच ऊं कहिंदे ने भी आम जनता ऊं कहिंदे असीं आम जनता आम घर दे आ के तुसीं देखो तां सही भी असीं कित्थे नरक दी भरी जिंदगी जी रहे हां अपनी ते आ सीवरेज दी घट्टो घट्ट 3 महीने हो गए प्रॉब्लम जर रहे हैं एक्शन साहब नूं भी कहता सारिआं नूं कहता पर इह चीज़ दा कोई हल नहीं नरक दे विच जी रहे हां असीं।